हाँ जी सर, ਕਿਹੜੀ ਜਗ੍ਹਾ ਤੋਂ ਆਏ ਤੁਸੀਂ? मैं जम्मू तो आया, प्रॉपर जम्मू तो। ਪ੍ਰੋਪਰ ਜੰਮੂ ਤੋਂ। ਠੀਕ ਹੈ ਜੀ, ਕੀ ਨਾਮ ਤੁਹਾਡਾ? कुलवीर सिंह। ਠੀਕ ਹੈ ਜੀ, ਕੀ ਸਮੱਸਿਆ ਆਪਾਂ ਨੂੰ? मैनू दर्द है पिछले 7-8 साल ਦੀ। ਓਕੇ। बैक पेन है बड़ी जबरदस्त। ਠੀਕ ਹੈ थल्ले ਜੀ, पैरों तक जाती है। ਦੋਨੋਂ ਪੈਰਾਂ ਤੱਕ दोनों पैरों ਜਾਂਦੀ तक ਹੈ? जाती है। ज़्यादा ਠੀਕ ਹੈ देर ਜੀ, मैं खड़े नहीं हो पाता, फील्ड जॉब है मेरा। ਓਕੇ। मैनू खजल हो गया, 10 साल हो खजल होंदे। जिहड़े डॉक्टर कोल जांदा कहंदे ऑपरेट करांगे, वो मैं करवाना नहीं। ਠੀਕ ਹੈ मैं ਜੀ, एक स्पोर्ट्स ਆਪਰੇਟ ਦੱਸਿਆ ਗਿਆ ਤੁਹਾਨੂੰ? हाँ, मैं स्पोर्ट्स पर्सन हाँ, ਠੀਕ ਹੈ जी, तो मैं करवाना। मैं लोकी देखी ने ऑपरेट करवाए तो मेरे बैड तो बाद उठे नहीं, खत्म हो गए। ਠੀਕ ਹੈ ਜੀ, इस मैं जिन्नी होएगी तो मैं थोड़ा सोनी ऐड आई ही, कठुए का मुड़ा आया ही, उन्हें मैं देखा मैं ऐड च ਠੀਕ ਹੈ ਜੀ। उन्होंने फोन भी किया, आखिर मैंने थोड़ा सा फर्क लगे। ਹੂੰ। सीधी गल है। ਤੋ ਇਹਨਾਂ ਦੇ ਆਪਾਂ ਐਮਆਰਆਈ ਅਗਰ ਦੇਖਦੇ ਹਾਂ ਤਾਂ ਇਹਨਾਂ ਦੇ ਦੋ ਚੀਜ਼ਾਂ ਹੈਗੀ, ਤਾਂ ਇਹਨਾਂ ਦੀ ਸਪਾਈਨ ਸਟ੍ਰੇਟ ਹੋ ਰਹੀ ਹੈ ਲੰਬਰ ਰੀਜਨ, ਦੂਜਾ ਹੈਗਾ ਇਹਨਾਂ ਦਾ ਡਿਸਕ ਬਲ ਹੈਗਾ L5S1 ਦੇ ਵਿੱਚ। ਇਹਦੇ ਕਰਕੇ ਇਹਨਾਂ ਦੀ ਦੋਨੋਂ ਸਾਈਡ ਜਿਹੜੀ ਨਰਵ ਰੂਟ ਹੈਗੀ ਉਹ ਕੰਪਰੈਸ਼ਨ ਦੇ ਵਿੱਚ ਹੈਗੀ, ਜਿਹਦੀ ਵਜ੍ਹਾ ਨਾਲ ਦੋਨੋਂ ਲੱਤਾਂ ਦੇ ਦਰਦ ਆ ਰਹੀ ਹੈਗੀ ਹੈ। ਠੀਕ ਹੈ, ਦੋਨੋਂ ਲੱਤਾਂ ਵਿੱਚ ਦਰਦ ਆ ਰਹੀ ਹੈ ਤੁਹਾਡੀ, ਇਹ 7-8 ਸਾਲ ਤੋਂ ਆ ਰਹੀ ਹੈ? बिल्कुल 8 साल ऑलमोस्ट 8 साल हो गया प्लस ही हो। ਠੀਕ ਹੈ ਜੀ। गेम ਕਿਹੜੀ ਖੇਡਦੇ ਹੋ? मैं क्रिकेट खेलना जी। ਕ੍ਰਿਕਟ मैं ਖੇਡਦੇ बच्चों को क्रिकेट सिखाना भी है, मैं हूँ ऑलमोस्ट ही बंद ही हो गया है। ਠੀਕ ਹੈ ਜੀ, ਇਹਦੀ ਵਜ੍ਹਾ ਕਰਕੇ? मैं जब तक ग्राउंड 'ਚ मैं ਜਾਂਦਾ ਨਹੀਂ। ਠੀਕ ਹੈ ਜੀ, ਡਾਕਟਰ ਕਹਿੰਦੇ ਨਹੀਂ ਤੁਸੀਂ 5 ਕਿਲੋ weight भी नहीं चुकना जी, ਠੀਕ ਹੈ ਜੀ, ਤੁਸੀਂ ਇਹ भी नहीं करना, कोई एक्सरसाइज नहीं करनी, वो जी। भी बंद करा दी थी एक्सरसाइज। मैं वार्म अप करवाता ही, आपको भी करता ही, ਹੂੰ। एक्सरसाइज बंद कर दो बिल्कुल ही हिलना जी। ਠੀਕ ਹੈ ਜੀ, अरे सब कुछ बंद ही हो गया। ਚਲੋ ਕੋਈ ਗੱਲ ਨਹੀਂ, ਅੱਜ ਆਪਾਂ ਫਸਟ ਸੈਸ਼ਨ ਹੈਗਾ ਤੁਹਾਡਾ ਅੱਜ। ठीक है सर। ਠੀਕ ਹੈ ਜੀ, ਫਿਰ ਆਪਾਂ ਦੇਖਦੇ ਹਾਂ ਬਾਅਦ 'ਚ ਤੁਹਾਡੇ ਰਿਵਿਊ ਲੈਂਦੇ ਹਾਂ। ਹਾਂਜੀ, ਕਾफ़ी ज़्यादा। ठीक है जी, कोई गल नहीं, बॉडी बिल्कुल रिलैक्स रखो। राइट लैग शॉर्ट है सर ਤੁਹਾਡੀ। ठीक है जी, लगभग हाफ इंच के करीब। ठीक है जी, हो सकता ਤੁਹਾਡੇ इस जगह पेन आती है, आती है जी। ठीक है जी, सेम वही चीज़ जो MRI शो हो रही ਤੁਹਾਡੀ, स्पाइन स्ट्रेट हो रही है, लंबर कर्व ਜਿਹੜਾ ਹੈਗਾ ਤੁਹਾਡਾ ਉਹ स्ट्रेट हो ਰਿਹਾ ਹੈਗਾ, और इस जगह ਤੁਹਾਡੇ कंप्रेशन L5S1 ਦੇ ਵਿੱਚ। ठीक है जी, ਇਹਦੀ ਵਜ੍ਹਾ ਨਾਲ ਤੁਹਾਡੇ ਜਿਹੜੇ ਮਸਲ ਹੈਗੇ ਆ ਉਹ ਥੋੜੇ ਜਿਹੇ टाइट हो गए इस जगह तो। हाँ जी, ये पूरा ਤੁਹਾਡਾ ਜਿਹੜਾ है ना बैक फेशिया टाइट है। साइड लो सर, इधर मूव लो। हाँ जी, बॉडी बिल्कुल रिलैक्स रखनी तुसीं। ठीक है जी, लंबा सा लो, छड्डो, रिलैक्स। ओके, बड़ा नहीं करो। रिलैक्स, लंबा सा लो सर, छड्डो, रिलैक्स। यस, एक और दोबारा उल्टी हो जाओ। सर ये लैग एक बार उठाना सीधी बिल्कुल स्ट्रेट। ओके, हम दूजी उठाओ। ठीक है जी, ओके। ठीक है, लंबा सा लो सर, छड्डो, रिलैक्स, रिलैक्स। यस, ओके। यस, रिलैक्स। यस,
इस जगह पेन है, छोटा छोटा रिलैक्स रिलैक्स। ओके, रिलैक्स। साइड लो जरा। यस, बेसिकली सैक्रम भी थोड़ा थोड़ा जिहा टिल्ट हैगा। लंबा सा लो, छड्डो, रिलैक्स। हुण उल्टे हो जाओ। सीधी ऊपर चको। ओके, दूजी चको। वेरी गुड, बराबर आ गया, रखो। ठीक है, ਹੁਣ ਇਸ ਜਗ੍ਹਾ ਜਿਹੜੀ ਤੁਹਾਡੀ ਪੇਨ ਆ ਰਹੀ ਸੀ ਨਾ, ਉਹਨੂੰ ਫਰਕ ਆ ਜਾਏਗਾ। ਹਾਂਜੀ, ਕਿਉਂਕਿ ਤੁਹਾਡਾ ਸੈਕਰਮ ਜਿਹੜਾ ਨਾ ਟੇਲਟ ਹੋਇਆ ਸੀ। ਹਾਂਜੀ, L5S1 ਤੱਕ ਉੱਥੇ ਕੰਪਰੈਸ਼ਨ ਸੀਗਾ। ਠੀਕ ਹੈ ਜੀ, ਇਸ ਜਗ੍ਹਾ ਤੋਂ ਵੀ ਦਰਦ ਜਿਹੜੀ ਨੀਚੇ ਜਾਂਦੀ ਹੋਏਗੀ ਤੁਹਾਡੀ, ਜਾਂਦੀ ਸੀ ਨਾ ਇੱਥੋਂ। ਹਾਂ, ਹੁਣ ਥੋੜਾ ਉੱਠ ਕੇ ਨਾ ਇੱਕ ਵਾਰੀ ਚੈੱਕ ਕਰੋ, ਦੇਖੋ ਕਿੱਦਾਂ। ਦੇਖੋ ਹੁਣ ਚੱਲ ਕੇ ਕਿੱਦਾਂ ਲੱਗ ਰਿਹਾ। ਕਿਉਂਕਿ ਸਮੱਸਿਆ ਜਿਹੜੀ ਡਿਸਕ ਬਲਜ ਦੀ ਹੈ ਨਾ, ਇਹਦੇ ਵਿੱਚ ਕਈ ਵਾਰੀ ਫਸਟ ਸੈਸ਼ਨ 'ਚ ਉਹਨਾਂ ਫਰਕ ਨਹੀਂ ਵੀ ਪੈਂਦਾ, 10-20% ਜਾਂ 30%। ਤੁਹਾਨੂੰ ਕਿੰਨਾ ਲੱਗ ਰਿਹਾ ਤੁਸੀਂ ਦੇਖਣਾ, ਮੈਨੂੰ ਦੱਸਣਾ। ਹਾਂ, ਠੀਕ ਹੈ। ਜਿਹੜੀ ਪੇਨ ਆ ਰਹੀ ਸੀ ਹਿਪ ਜੁਆਇੰਟ ਤੋਂ, ਉਹ ਦੇਖੋ, ਚੈੱਕ ਕਰੋ। ਘਟੀ, ਇਹ ਮਿਨੀਮਾਈਜ਼ ਹੋਣੀ ਹੈ, ਘਟਣੀ ਹੈ। ਠੀਕ ਹੈ, ਆਊਟ ਆਫ 100 ਅਸੀਂ ਗੱਲ ਕਰੀਏ ਤਾਂ ਕਿੰਨੇ % ਤੁਹਾਨੂੰ ਲੱਗ ਰਿਹਾ ਵੀ ਹੁਣ ਪਹਿਲੇ ਨਾਲੋਂ ਹਲਕਾ ਆ? ਇਹ ਤਾਂ ਹਲਕਾ ਹੋ ਗਿਆ। ਓਕੇ, ਕਿੰਨਾ ਕੁ ਹਲਕਾ ਹੋ ਗਿਆ ਇਹ? 30% ਹਲਕਾ ਹੋ ਗਿਆ ਮੇਰਾ। ਹਾਂ, ਠੀਕ ਹੈ ਜੀ। ਓਕੇ, ਇਹ ਕਿੰਨਾ ਹੋਇਆ? ਇਹ ਕੋਈ 10% ਵੀ ਹੈ। ਜਿਹਨੇ ਖਿੱਚ ਘੱਟ ਹੈ, ਖਿੱਚ ਘੱਟ ਆ। ਘੱਟ ਹੈ। ਠੀਕ ਹੈ, ਤੇ ਜਿਹੜਾ ਤੁਹਾਡੇ ਬੈਕ ਪੇਨ ਸੀ, ਆ ਜਗ੍ਹਾ ਸਟ੍ਰੈਚ ਹੋਈ ਹੋਈ ਸੀ ਕਾਫੀ ਜ਼ਿਆਦਾ, ਇਹ ਕਿੱਦਾਂ? ਇਹ ਤਾਂ ਫਰੀ ਹੋ ਗਈ, ਬਿਲਕੁਲ ਫਰੀ ਹੋ ਗਈ? ਫਰੀ ਹੋ ਗਿਆ, ਮਾੜਾ ਜਿਹਾ, ਥੋੜਾ ਜਿਹਾ, 10-20%, 10%, 10-15% ਹੀ ਹੋ ਗਏ। ਠੀਕ ਹੈ, ਇਹ ਰਹਿ ਗਿਆ ਸਾਡਾ 60-70% ਰਹਿ ਗਿਆ ਇਹ ਅਜੇ। ਥੋੜੇ ਸੈਸ਼ਨ ਹੋਰ ਲੱਗਣਗੇ। ਠੀਕ ਹੈ, ਹਾਂਜੀ।